ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਨਾਲ ਸਿਮਰਜੀਤ ਬੈਂਸ ਵੱਲੋਂ ਕੀਤੀ ਗਈ ਬਦਸਲੂਕੀ ਦਾ ਮਾਮਲਾ ਗਰਮਾਉਂਦਾ ਨਜ਼ਰ ਆ ਰਿਹਾ ਹੈ, ਜਿਸ ਨੂੰ ਲੈ ਕੇ ਵੱਖ ਵੱਖ ਜ਼ਿਲ੍ਹਿਆਂ ਵਿੱਚ ਬੈਂਸ ਖਿਲਾਫ਼ ਅਫਸਰਾਂ ਨੇ ਮੋਰਚਾ ਖੋਲ੍ਹ ਦਿੱਤਾ ਅਤੇ ਬੈਂਸ ਦੀ ਗ੍ਰਿਫ਼ਤਾਰੀ ਦੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ। ਜਿੱਥੇ ਰੋਪੜ ਵਿੱਚ ਡੀਸੀ ਦਫ਼ਤਰ ਦੇ ਮੁਲਾਜ਼ਮਾਂ ਨੇ ਧਰਨਾ ਦਿੱਤਾ, ਉੱਥੇ ਹੀ ਬਟਾਲਾ ਅਤੇ ਮਾਨਸਾ ਵਿੱਚ ਸਰਕਾਰੀ ਅਧਿਕਾਰੀਆਂ ਨੇ ਕਲਮ ਛੋੜ ਹੜਤਾਲ ਕੀਤੀ। ਇਹ ਅੱਜ ਸਾਡਾ ਪ੍ਰੋਟੈਸਟ ਹੈਗਾ ਜਿਹੜਾ ਡਿਪਟੀ ਕਮਿਸ਼ਨਰ ਗੁਰਦਾਸਪੁਰ ਨਾਲ ਸਿਮਰਜੀਤ ਸਿੰਘ ਬੈਂਸ ਹੈ ਜਿਹੜਾ ਵਿਧਾਇਕ ਹੈਗੇ ਨੇ ਲੁਧਿਆਣੇ ਤੋਂ, ਉਹਨਾਂ ਨੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਨਾਲ ਜਿਹੜੇ ਉੱਥੇ ਲੱਗੇ ਬਿਪਲ ਉਜਵਲ ਜੀ ਹੈਗੇ ਨੇ ਉਹਨਾਂ ਦੇ ਨਾਲ ਬਹੁਤ ਬਦਸਲੂਕੀ ਅਤੇ ਬਦਤਮੀਜ਼ੀ ਨਾਲ ਪੇਸ਼ ਆਏ ਨੇ, ਜਦੋਂ ਕਿ ਇੱਕ ਬਹੁਤ ਹੀ ਵਧੀਆ ਅਤੇ ਇਮਾਨਦਾਰ ਔਫੀਸਰ ਹੈਗੇ ਨੇ। ਅਤੇ ਉਹਨਾਂ ਦੇ ਹੱਕ ਦੇ ਵਿੱਚ ਅਸੀਂ ਅੱਜ ਸਾਰੇ ਪੰਜਾਬ ਦੇ ਵਿੱਚ ਪੈਨ ਡਾਊਨ ਸਟੈਕ ਕੀਤੀ ਹੈ ਅਤੇ ਉਹਨਾਂ ਦੀ ਗ੍ਰਿਫਤਾਰੀ ਵਾਸਤੇ ਅਸੀਂ ਅੱਜ ਪ੍ਰੋਟੈਸਟ ਆਪਣਾ ਕਰ ਰਹੇ ਹਾਂ। ਡਿਮਾਂਡ ਸਾਡੀ ਮੰਗ ਇਹੀ ਹੈ ਕਿ ਸਿਮਰਜੀਤ ਸਿੰਘ ਬੈਂਸ 'ਤੇ ਜਿਹਦੇ FIR ਦਰਜ ਕੀਤੀ ਹੈ ਵਿਧਾਇਕ ਲੁਧਿਆਣੇ ਤੋਂ ਹੈ, ਉਹਨੂੰ ਜਲਦ ਤੋਂ ਜਲਦ ਤੁਰੰਤ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲਾ ਜਿਹੜਾ ਦਿਨਾਂ ਦੇ ਵਿੱਚ ਹੋਰ ਵੀ ਕਰੜਾ ਸੰਘਰਸ਼ ਹੈ ਉਹਨੂੰ ਅੱਗੇ ਵਧਾਇਆ ਜਾਊਗਾ। ਬੈਂਸ ਨੇ ਜ਼ਿਲ੍ਹਾ ਗੁਰਦਾਸਪੁਰ 'ਚ ਆ ਕੇ ਵਧੀਕੀ ਕੀਤੀ ਸੀ, ਉਸ ਰੋਜ਼ ਵਜੋਂ ਸਾਰੇ ਹੀ DC ਆਫਿਸ ਦੇ ਮੁਲਾਜ਼ਮ ਗੁਰਦਾਸਪੁਰ ਦੇ ਔਰ ਪੂਰੇ ਪੰਜਾਬ ਦੇ ਮੁਲਾਜ਼ਮ ਜਿਹੜੇ ਆ ਉਹ ਰੋਜ਼ ਧਰਨੇ ਵਜੋਂ ਅੱਜ ਹੜਤਾਲ 'ਤੇ ਨੇ। ਅੱਜ ਸਾਰੇ ਹੀ ਜ਼ਿਲ੍ਹੇ ਦੇ ਜਿਹੜੇ ਡਿਪਾਰਟਮੈਂਟ ਸੀ ਉਹ ਸਾਰੇ ਇਕੱਠੇ ਹੋਏ ਇੱਥੇ ਔਰ ਇਹ ਫੈਸਲਾ ਹੋਇਆ ਕਿ ਇਸ ਦੀ ਜਦ ਤੱਕ ਗ੍ਰਿਫਤਾਰ ਨਹੀਂ ਹੁੰਦੀ ਤਦ ਤੱਕ ਜਿਹੜਾ ਹੈਗਾ ਰੋਸ ਮਾਰਚ ਰੋਸ ਜਿਹੜਾ ਹੈਗਾ ਧਰਨੇ ਇੱਦਾਂ ਹੀ ਲੱਗਦੇ ਰਹਿਣਗੇ। ਅੱਜ ਵੀ ਸਾਰੇ ਮੁਲਾਜ਼ਮ ਜਥੇਬੰਦੀਆਂ ਦੇ ਮੁਤਾਬਕ ਇਸ ਅੱਜ ਸਟ੍ਰਾਈਕ ਹੈਗੀ, ਹੜਤਾਲ ਹੈ ਸਾਰੇ ਪਟਵਾਰ ਦਫ਼ਤਰਾਂ ਵਿੱਚ, DC ਆਫਿਸ ਵਿੱਚ, ਤਹਿਸੀਲ ਆਫਿਸ ਵਿੱਚ, ਸਾਰਿਆਂ 'ਚ ਕੋਈ ਵੀ ਕੰਮ ਜਿਹੜਾ ਹੈ ਨਹੀਂ ਹੋ ਰਿਹਾ ਔਰ ਕੱਲ੍ਹ ਵੀ ਜਿਹੜਾ ਹੈਗਾ ਪੂਰੇ ਜ਼ਿਲ੍ਹੇ ਵਿੱਚ ਜਿਹੜਾ ਹੈਗਾ ਉਹ ਬੰਦ ਰਹਿਣਗਾ, ਸਾਰੇ ਹੀ ਡਿਪਾਰਟਮੈਂਟਸ ਜਿਹੜੇ ਹੈਗੇ ਉਹ ਕੱਲ੍ਹ ਵੀ ਬੰਦ ਰਹੇਗਾ, ਅੱਜ ਵੀ ਬੰਦ ਹੈ, ਕੱਲ੍ਹ ਵੀ ਬੰਦ ਰਹੇ। ਮੰਗ ਇਹੀ ਹੈ ਕਿ ਉਹਦੇ ਜਿਹੜੇ ਖਿਲਾਫ਼ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਉਹਨੂੰ ਅਰੈਸਟ ਕੀਤਾ ਜਾਵੇ ਔਰ ਉਹਦੀ ਜਿਹੜੀ ਸਦੱਸਤਾ ਹੈਗੀ ਹੈ ਉਹ ਰੱਦ ਕਰਨ ਵਾਸਤੇ ਮਾਨਯੋਗ ਸਪੀਕਰ ਸਾਹਿਬ ਨੂੰ ਜਿਹੜਾ ਹੈਗਾ ਉਹ ਹਰੇਕ ਜਥੇਬੰਦੀ ਜਿਹੜੀ ਹੈ ਉਹ ਲਿਖਣ ਜਾ ਰਹੀ ਹੈ। ਸੰਘਰਸ਼ ਚਾਲੂ ਹੈ, ਸੰਘਰਸ਼ ਚੱਲਦੇ ਰਹੇਗਾ ਜੀ। ਉਦੋਂ ਮੈਂ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ, ਜਿੰਨਾ ਚਿਰ ਸਿਮਰਜੀਤ ਸਿੰਘ ਬੈਂਸ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਸਾਡਾ ਧਰਨਾ ਸਾਡਾ ਮੁਜ਼ਾਹਰਾ ਇਸੇ ਤਰ੍ਹਾਂ ਹੀ ਚਾਲੂ ਰਹੂਗਾ ਅਤੇ ਅਸੀਂ ਇਹ ਐਜੀਟੇਸ਼ਨ ਉਹਨਾਂ ਚਿਰ ਅਸੀਂ ਖਤਮ ਨਹੀਂ ਕਰਦੇ ਜਿੰਨਾ ਚਿਰ ਸਿਮਰਜੀਤ ਸਿੰਘ ਬੈਂਸ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ।